Welcome student, today our topic is engineering drawing. Engineering drawing is very important subject, language of engineers bolte hain, you know. Te first time engineering subject first year de vich introduce ho reha to device de vich. Te basically main dassunga engineering drawing is the basically a language. Jive apne punjabi padhi, hindi padhi, english padhi ya any other language, in the same way engineering drawing is an language. ਇਹਨੂੰ ਆਪਾਂ ਡਿਟੇਲ 'ਚ ਪੜ੍ਹਾਂਗੇ। ਜੇ ਸਿੰਪਲ ਡੈਫੀਨੇਸ਼ਨ ਦੇਖਣੀ ਹੋਵੇ ਤਾਂ ਡੈਫੀਨੇਸ਼ਨ ਕੀ ਹੈ, ਅਗਰ ਆਪਾਂ ਕਿਸੇ ਓਬਜੈਕਟ ਨੂੰ ਕਿਸੇ ਇਨਫੋਰਮੇਸ਼ਨ ਨੂੰ ਡਾਇਆਗ੍ਰਾਮੈਟਿਕਲੀ ਰੀਪ੍ਰਜੈਂਟ ਕਰਦੇ ਹਾਂ ਤਾਂ ਉਹਨੂੰ ਆਪਾਂ ਸਿੰਪਲ ਲੈਂਗੁਏਜ ਦੇ ਵਿੱਚ, ਲੇਮੈਨ ਲੈਂਗੁਏਜ ਦੇ ਵਿੱਚ ਡਰਾਇੰਗ ਕਹਿ ਦਿੰਦੇ ਹਾਂ। ਦੂਜੀ ਮੈਂ ਹਲਕੀ ਜਿਹੀ ਗੱਲ ਕਰਾਂਗਾ ਇੰਜੀਨੀਅਰਿੰਗ ਡਰਾਇੰਗ ਦੀ। ਇੰਜੀਨੀਅਰਿੰਗ ਡਰਾਇੰਗ ਦੇ ਵਿੱਚ ਅਗਰ ਆਪਾਂ ਕੋਈ ਟੈਕਨੀਕਲ ਸਪੈਸੀਫਿਕੇਸ਼ਨ, ਟੈਕਨੀਕਲ ਡਿਟੇਲਸ ਨੂੰ ਪੇਪਰ 'ਤੇ ਪ੍ਰਿੰਟ ਕਰਦੇ ਹਾਂ ਤਾਂ ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ, ਡਰਾਇੰਗ, ਇੰਜੀਨੀਅਰਿੰਗ ਡਰਾਇੰਗ। Another definition of drawing, it's a method of conveying ideas through the systematic lines on the paper. Kuch systematic line, kuch tarike se draw ki hui line, kitni hoyi line de naal agar aap paper de utte kuch draw karte hain, that is called drawing. Te thoda ja hor padhange in detail de vich types of drawings, two types of basically drawing de engineering point of view na. Ek engineering drawing ਜਿਹੜੀ ਆਪਾਂ ਨੇ ਪੜ੍ਹਨੀ ਹੈ ਡਿਟੇਲ ਦੇ ਵਿੱਚ, ਅਤੇ ਜਿਹੜੀ ਇੰਜੀਨੀਅਰਿੰਗ ਡਰਾਇੰਗ ਨਹੀਂ ਹੈ ਉਹਨੂੰ ਆਪਾਂ ਕਹਿੰਦੇ ਹਾਂ ਫ੍ਰੀ ਹੈਂਡ ਸਕੈਚਿੰਗ। ਜੋ ਆਰਟਿਸਟ ਵਗੈਰਾ ਬਣਾਉਂਦੇ ਹੈ ਉਹਨੂੰ ਫ੍ਰੀ ਹੈਂਡ ਸਕੈਚਿੰਗ ਕਹਿੰਦੇ ਹਾਂ, ਅਤੇ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ ਆਪਾਂ ਇਹਨੂੰ। ਨੈਕਸਟ ਇਜ਼ ਵੈਰੀ ਇੰਪੋਰਟੈਂਟ, ਇੰਜੀਨੀਅਰਿੰਗ ਡਰਾਇੰਗ ਇਜ਼ ਟੈਕਨੀਕਲ ਡਰਾਇੰਗ, ਨੋਟ ਆਰਟਿਸਟਿਕ। ਜੋ ਤੁਸੀਂ ਤੋਂ ਪਹਿਲਾਂ ਡਰਾਅ ਕਰਦੇ ਸੀ, ਕੁਛ ਵੀ ਬਣਾਉਂਦੇ ਆ ਆਪਾਂ, ਆਰਟਿਸਟ ਬਣਾਉਂਦੇ ਹਾਂ, ਉਹਦੇ ਨਾਲ ਇੰਜੀਨੀਅਰਿੰਗ ਡਰਾਇੰਗ ਇੰਟਾਇਰਲੀ ਡਿਫਰੈਂਟ ਹੈ। ਅਤੇ ਇਹਦਾ ਪਰਪਜ਼ ਹੈ, ਇਹ ਕਮਿਊਨੀਕੇਟ ਕਰਦੀ ਹੈ ਕੋਈ ਡਿਜ਼ਾਇਨ ਇਨਫੋਰਮੇਸ਼ਨ ਨੂੰ ਪ੍ਰੋਡਕਟ ਦੀ ਨੂੰ, ਅਤੇ ਇੱਕ ਮੈਥਡ ਬਣਦੀ ਹੈ, ਇੱਕ ਤਰੀਕਾ ਬਣਦੀ ਹੈ ਦੋ ਇੰਜੀਨੀਅਰਸ ਦੇ ਵਿੱਚ ਕਮਿਊਨੀਕੇਸ਼ਨ ਦਾ, ਇੰਜੀਨੀਅਰਿੰਗ ਡਰਾਇੰਗ ਸਪੈਸ਼ਲੀ। ਅਤੇ ਇੰਜੀਨੀਅਰਿੰਗ ਓਬਜੈਕਟ ਨੂੰ ਰੀਪ੍ਰਜੈਂਟ ਕਰਨ ਦਾ ਬੈਸਟ ਮੈਥਡ ਹੈ ਜਿਹੜਾ, ਦੈਟ ਇਜ਼ ਇੰਜੀਨੀਅਰਿੰਗ ਡਰਾਇੰਗ। ਕਹਿੰਦੇ ਬਿਲਡਿੰਗ, ਰੋਡ, ਮਸ਼ੀਨ, ਸਭ ਕੁਛ ਆਪਾਂ ਇੰਜੀਨੀਅਰਿੰਗ ਡਰਾਇੰਗ ਦੇ ਵਿੱਚ ਡਰਾਅ ਕਰਦੇ ਹਾਂ। ਜਿੰਨੀਆਂ ਵੀ ਬ੍ਰਾਂਚਸ ਹੈਗੀਆਂ ਸਾਡੀਆਂ, ਇਲੈਕਟ੍ਰੀਕਲ, ਮਕੈਨਿਕ, ਐਨੀ ਬ੍ਰਾਂਚਸ ਦਾ ਨੇਮ, ਸਭ ਸਟੂਡੈਂਟਸ ਨੂੰ ਇੰਜੀਨੀਅਰਿੰਗ ਡਰਾਇੰਗ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਬੇਸਿਕਲੀ ਇਟਸ ਅ ਲੈਂਗੁਏਜ, ਅਤੇ ਇੰਜੀਨੀਅਰ ਨੂੰ ਸਮਝ ਆਉਣੀ ਬਹੁਤ ਜ਼ਰੂਰੀ ਹੈ। ਅਤੇ ਉਸ ਤੋਂ ਬਾਅਦ ਇਹ ਪੁਆਇੰਟਸ ਮੈਂ ਆਲਰੇਡੀ ਡਿਸਕਸ ਕਰ ਚੁੱਕਿਆ ਤੁਹਾਡੇ ਨਾਲ। ਨੈਕਸਟ ਇਜ਼ ਵੈਰੀ ਇੰਪੋਰਟੈਂਟ, ਫ੍ਰੀ ਹੈਂਡ ਸਕੈਚਿੰਗ। ਫ੍ਰੀ ਹੈਂਡ ਸਕੈਚਿੰਗ ਦੇ ਵਿੱਚ ਵੀ ਆਰ ਨੋਟ ਯੂਜਿੰਗ ਐਨੀ ਇੰਸਟਰੂਮੈਂਟ, ਅਸੀਂ ਉਹਦਾ ਡਾਇਆਗ੍ਰਾਮੈਟਿਕਲ ਵਿਊ ਬਣਾਉਂਦੇ ਹਾਂ ਓਬਜੈਕਟ ਦਾ। ਕੋਈ ਆਪਾਂ ਨੇ ਸਕੇਲ ਨਹੀਂ ਯੂਜ ਕਰਨੀ, ਕੋਈ ਇੰਸਟਰੂਮੈਂਟ ਨਹੀਂ ਯੂਜ ਕਰਨਾ, ਅਤੇ ਇਸ ਤਰ੍ਹਾਂ ਦਾ ਬਣਦਾ ਹੈ ਸਾਡਾ ਫ੍ਰੀ ਹੈਂਡ ਸਕੈਚ ਲੱਗਦਾ। ਇੰਸਟਰੂਮੈਂਟ ਡਰਾਇੰਗ, ਜਾਂ ਮੈਂ ਇੱਥੇ ਇੰਸਟਰੂਮੈਂਟ ਡਰਾਇੰਗ ਦਾ ਜਿਹੜਾ ਮੇਰਾ ਪਰਪਜ਼ ਹੈ, ਮੈਂ ਕਹਾਂਗਾ ਇੰਜੀਨੀਅਰਿੰਗ ਡਰਾਇੰਗ। ਇੰਜੀਨੀਅਰਿੰਗ ਡਰਾਇੰਗ ਦੇ ਵਿੱਚ ਆਪਾਂ ਪ੍ਰੋਪਰ ਡਰਾਇੰਗ ਇੰਸਟਰੂਮੈਂਟਸ ਯੂਜ ਕਰਦੇ ਹਾਂ, ਪ੍ਰੋਪਰ ਸਕੇਲਸ ਯੂਜ ਕਰਦੇ ਹਾਂ, ਪ੍ਰੋਪਰ ਪ੍ਰੋਡਕਟ ਦੀ ਸਾਰੀ ਸਪੈਸੀਫਿਕੇਸ਼ਨ ਰੀਪ੍ਰਜੈਂਟ ਕਰਦੇ ਹਾਂ, ਫਿਰ ਉਹ ਕੀ ਬਣ ਜਾਂਦੀ ਹੈ, ਇੰਜੀਨੀਅਰਿੰਗ ਡਰਾਇੰਗ। ਅਤੇ ਦੋਨਾਂ ਦੇ ਵਿੱਚ ਡਿਫਰੈਂਸ ਤੁਸੀਂ ਦੇਖ ਸਕਦੇ ਹੋ। ਫ੍ਰੀ ਹੈਂਡ ਸਕੈਚਿੰਗ ਦੇ ਵਿੱਚ ਵੀ ਹੈਵ ਨੋਟ ਮੈਂਸ਼ਨਡ ਐਨੀ ਡਿਮੈਂਸ਼ਨਿੰਗ, ਐਨੀ ਅਦਰ ਡਿਜ਼ਾਈਨ ਸਪੈਸੀਫਿਕੇਸ਼ਨ। ਅਗਰ ਆਪਾਂ ਇੰਜੀਨੀਅਰਿੰਗ ਡਰਾਇੰਗ ਦੀ ਗੱਲ ਕਰੀਏ, ਕੰਪਲੀਟ ਇਨਫੋਰਮੇਸ਼ਨ ਆਫ ਦਾ ਅਬਾਊਟ ਦਾ ਪ੍ਰੋਡਕਟ ਇਜ਼ ਗਿਵਨ ਇਨ ਦਿਸ ਡਰਾਇੰਗ। ਅਤੇ ਅੱਗੇ ਜਿਹੜਾ ਹੈਗਾ ਇੰਜੀਨੀਅਰਿੰਗ ਡਰਾਇੰਗ ਇੱਕ ਲੈਂਗੁਏਜ ਦਾ ਮੈਂ ਆਲਰੇਡੀ ਐਕਸਪਲੇਨ ਕਰ ਚੁੱਕਿਆ ਵਾ। ਜਿਵੇਂ ਇੰਗਲਿਸ਼ ਦੇ ਵਿੱਚ ਵੀ ਆਰ ਯੂਜ਼ਿੰਗ ਅਲਫਾਬੈਟ, ਇੰਗਲਿਸ਼ ਲੈਂਗੁਏਜ ਨੂੰ ਆਪਾਂ ਨੇ ਸਿੱਖਣਾ ਹੋਵੇ ਤਾਂ ਸਭ ਤੋਂ ਪਹਿਲਾਂ ਕੀ ਸਿੱਖਣਾ ਪੈਂਦਾ ਆਪਾਂ ਨੂੰ, ਅਲਫਾਬੈਟ ਸਿੱਖਣੇ ਪੈਂਦੇ ਆ ਬੇਸਿਕ। ਹਿੰਦੀ 'ਚ ਸਵਰ ਵਿਅੰਜਨ, ਪੰਜਾਬੀ ਦੇ ਵਿੱਚ 35, ਉਹ ਤੋਂ ਬਾਅਦ ਅਗਲੀ ਲੈਂਗੁਏਜ ਦੀ ਸਟੱਡੀ ਚੱਲਦੀ ਹੈ। ਸਿਮਿਲਰਲੀ ਇੰਜੀਨੀਅਰਿੰਗ ਡਰਾਇੰਗ ਦੇ ਵਿੱਚ ਸਭ ਤੋਂ ਪਹਿਲਾਂ ਵੀ ਵਿਲ ਸਟੱਡੀ ਅਬਾਊਟ ਦਾ ਲਾਈਨਸ, ਡਿਫਰੈਂਟ ਟਾਈਪਸ ਆਫ ਲਾਈਨਸ ਹੈ ਜਿਹੜੀਆਂ ਇੰਜੀਨੀਅਰਿੰਗ ਡਰਾਇੰਗ ਦੇ ਵਿੱਚ ਯੂਜ ਹੁੰਦੀਆਂ, ਔਰ ਉਹ ਡਿਫਰੈਂਟ ਡਿਫਰੈਂਟ ਮੈਸੇਜ ਕਨਵੇ ਕਰਦੀਆਂ, ਅਤੇ ਉਹ ਆਪਾਂ ਨੇ ਯੂਜ ਕਰਨੀਆਂ। ਸਰਕਲ ਇਜ਼ ਆਲਸੋ ਯੂਜ, ਅਤੇ ਆਰਕ ਮੀਨਸ, ਮੈਂ ਬੜੇ ਸਿੰਪਲ ਲੈਂਗੁਏਜ ਦੇ ਵਿੱਚ ਕਹਾਂਗਾ ਕਿ ਅਗਰ ਮੇਰੇ ਕੋਈ ਸਿਸਟਮ ਹੈ ਜਿਹਦੇ ਵਿੱਚ ਮੈਂ ਲਾਈਨਸ ਡਰਾਅ ਕਰਾਂ, ਸਰਕਲ ਡਰਾਅ ਕਰ ਸਕਦਾ ਹੋਵਾਂ, ਅਤੇ ਆਰਕ ਡਰਾਅ ਕਰ ਸਕਦਾ ਹਾਂ, ਤਾਂ ਤੁਸੀਂ ਦੁਨੀਆ ਦਾ ਕੋਈ ਵੀ ਓਬਜੈਕਟ ਡਰਾਅ ਕਰ ਸਕਦੇ ਹੋ। ਅਤੇ ਇਹ ਬੇਸਿਕਸ ਹੈ ਇੰਜੀਨੀਅਰਿੰਗ ਡਰਾਇੰਗ ਦੇ, ਇਹਨਾਂ ਤੋਂ ਹੀ ਇੰਜੀਨੀਅਰਿੰਗ ਡਰਾਇੰਗ ਬਣਨੀ ਸ਼ੁਰੂ ਹੁੰਦੀ ਹੈ। ਅਫਕੋਰਸ ਅਸੀਂ ਅਲਫਾਬੈਟਸ ਦੀ ਹੈਲਪ ਵੀ ਲੈਂਦੇ ਹਾਂ ਇੰਜੀਨੀਅਰਿੰਗ ਡਰਾਇੰਗ ਦੇ ਵਿੱਚ। ਇੰਜੀਨੀਅਰਿੰਗ ਡਰਾਇੰਗ ਦੇ ਵਿੱਚ ਆਪਣੇ ਰੀਪ੍ਰਜੈਂਟ ਬਹੁਤ ਜ਼ਿਆਦਾ ਕਰਨਾ ਹੁੰਦਾ, ਲਿਖਣਾ ਘੱਟ ਤੋਂ ਘੱਟ ਹੁੰਦਾ, ਬਟ ਸਟਿਲ ਵੀ ਯੂਜ਼ ਅਲਫਾਬੈਟਸ, ਅਤੇ ਨਮੈਰਿਕਸ ਵੀ ਯੂਜ਼ ਕਰਦੇ ਹਾਂ ਆਪਾਂ ਇੰਜੀਨੀਅਰਿੰਗ ਡਰਾਇੰਗ ਦੇ ਵਿੱਚ। ਉਹਨੂੰ ਡਿਮੈਂਸ਼ਨਿੰਗ ਦੇ ਵਿੱਚ ਨੰਬਰ ਰੀਪ੍ਰਜੈਂਟ ਕਰਨਾ ਪੈਂਦਾ, ਐਂਡ ਵੀ ਆਰ ਟੇਕਿੰਗ ਦਾ ਹੈਲਪ ਆਫ ਨਮੈਰਿਕਸ ਆਲਸੋ। ਬੇਸਿਕਲੀ ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੂੰਗਾ, ਇੱਥੇ ਇੰਜੀਨੀਅਰਿੰਗ ਡਰਾਇੰਗ ਇਜ਼ ਅ ਸਿੰਬੋਲਿਕ ਲੈਂਗੁਏਜ। ਬੇਸਿਕਲੀ ਸਿੰਬੋਲਿਕ ਲੈਂਗੁਏਜ ਦੇ ਵਿੱਚ
we are using so many material symbols also, jede ke ek single symbol words nalo zyada acha message convey karda hai. The next is role of engineering. Engineering drawing da role ki hai. Engineering drawing de vich agar apan ne object draw kita hoya kisi sheet de utte ta ohi visualization ਉਹ ਸ਼ੀਟ ਤੋਂ ਸਾਨੂੰ ਪੂਰਾ ਕੰਪਲੀਟ ਪ੍ਰੋਡਕਟ ਬਣਿਆ ਹੋਇਆ ਆਪਣੇ ਬ੍ਰੇਨ ਦੇ ਵਿੱਚ ਦਿਖਦਾ ਹੈ, ਵਿਜ਼ੂਅਲਾਈਜ਼ ਹੁੰਦਾ ਵੀ ਕਿਹੋ ਜਿਹਾ ਆਬਜੈਕਟ ਹੋਊਗਾ ਜੋ ਆਪਾਂ ਨੇ ਸ਼ੀਟ 'ਤੇ ਡਰਾਅ ਕੀਤਾ ਹੋਇਆ. ਇਹੀ ਇੰਜੀਨੀਅਰਿੰਗ ਡਰਾਇੰਗ ਦਾ ਮੇਜਰ ਪਰਪਸ ਹੈ ਇੰਜੀਨੀਅਰ ਵਾਸਤੇ ਕਿ ਉਹ ਜੋ ਡਰਾਅ ਕਰਦੇ ਆ ਉਹਨੂੰ ਵਿਜ਼ੂਅਲਾਈਜ਼ ਕਰ ਪਾਉਂਦੇ ਆ. ਅਗਰ ਤੁਸੀਂ ਇਸ ਸਬਜੈਕਟ ਨੂੰ ਪੜ੍ਹਨ ਤੋਂ ਬਾਅਦ ਕੋਈ ਪੇਪਰ 'ਤੇ ਬਣੀ ਹੋਈ ਡਰਾਇੰਗ ਨੂੰ ਦੇਖੋਗੇ ਤਾਂ ਉਹਨੂੰ ਵਿਜ਼ੂਅਲਾਈਜੇਸ਼ਨ ਤੁਹਾਡੀ ਹੋਣ ਲੱਗ ਪਈ ਹੈ. ਓਨਲੀ ਦੈਨ ਯੂ ਕੈਨ ਸੇ ਕਿ ਯੂ ਆਰ ਲਰਨਿੰਗ ਅਬਾਊਟ ਇੰਜੀਨੀਅਰਿੰਗ ਡਰਾਇੰਗ. ਅਗਰ ਉਹ ਵਿਜ਼ੂਅਲਾਈਜੇਸ਼ਨ ਨਹੀਂ ਹੋ ਰਹੀ ਹੈ then you have to reconsider your subject. ਦੁਬਾਰਾ ਪੜ੍ਹਨ ਦੀ ਜ਼ਰੂਰਤ ਹੈ ਉਹਨੂੰ. ਅਤੇ ਕਮਿਊਨੀਕੇਸ਼ਨ ਦਾ ਮੈਥਡ ਹੈ ਇੰਜੀਨੀਅਰਿੰਗ ਡਰਾਇੰਗ, ਦੋ ਇੰਜੀਨੀਅਰਸ ਦੇ ਵਿੱਚ, ਦੋ ਪਾਰਟੀਜ਼ ਦੇ ਵਿੱਚ, ਦੋ ਇੰਡਸਟਰੀ ਦੇ ਵਿੱਚ ਜਿਹੜੀ ਕਮਿਊਨੀਕੇਸ਼ਨ ਹੁੰਦੀ ਹੈ ਉਹ ਬੇਸਿਕਲੀ ਇੰਜੀਨੀਅਰਿੰਗ ਡਰਾਇੰਗ ਦੇ ਥਰੂ ਹੁੰਦੀ ਹੈ. ਡਾਕੂਮੈਂਟੇਸ਼ਨ ਵਾਸਤੇ ਹੈ ਵੀ ਇੰਜੀਨੀਅਰਿੰਗ ਡਰਾਇੰਗ ਇਸ ਯੂਜ਼ਡ. ਅਤੇ ਜਿੰਨਾ ਆਪਣੇ ਰਿਕਾਰਡ ਰੱਖਣਾ ਹੁੰਦਾ ਪ੍ਰੋਡਕਟ ਡਿਜ਼ਾਇਨ, ਪ੍ਰੋਡਕਟ ਇਨਫੋਰਮੇਸ਼ਨ ਦਾ ਡਾਕੂਮੈਂਟੇਸ਼ਨ ਦੇ ਵਿੱਚ ਇੰਜੀਨੀਅਰਿੰਗ ਡਰਾਇੰਗ ਯੂਜ਼ ਕੀਤੀ ਜਾਂਦੀ ਹੈ ਬੇਸਿਕਲੀ. ਅਤੇ ਨੈਕਸਟ ਕੁਛ ਇੰਸਟਰੂਮੈਂਟਸ ਆ ਜਿਹੜੇ ਇੰਜੀਨੀਅਰਿੰਗ ਡਰਾਇੰਗ ਦੇ ਵਿੱਚ ਚਾਹੀਦੇ ਆ, ਉਹਨਾਂ ਨਾਲ ਹੀ ਇੰਜੀਨੀਅਰਿੰਗ ਡਰਾਇੰਗ ਬਣਦੀ ਹੈ. ਬਹੁਤ ਸਾਰੇ ਤੁਸੀਂ ਦੇਖੇ ਹੋਣੇ, ਸਭ ਤੋਂ ਪਹਿਲਾਂ ਡਰਾਇੰਗ ਬੋਰਡ ਜਿਹਦੇ ਉੱਤੇ ਆਪਾਂ ਨੇ ਸ਼ੀਟ ਫਿਕਸ ਕਰਨੀ, ਅਤੇ ਡਰਾਇੰਗ ਸ਼ੀਟ ਆ ਜਾਂਦੀ ਦੂਜੇ ਨੰਬਰ 'ਤੇ. ਤੀਜੇ ਨੰਬਰ 'ਤੇ ਆ ਜਾਂਦਾ ਸਾਡੇ ਕੋਲ ਡਰਾਇੰਗ ਸ਼ੀਟ ਹੋਲਡਰ, ਜਿਹਦੇ ਵਿੱਚ ਆਪਾਂ ਸ਼ੀਟਸ ਨੂੰ ਸੇਫ ਰੱਖ ਸਕਦੇ ਹਾਂ. ਸੈਟ ਸਪੇਅਰਸ ਯੂ ਆਰ ਆਲਰੇਡੀ ਨੋਸ, 10th ਸਟੈਂਡਰਡ ਦੇ ਵਿੱਚ ਆਪਾਂ ਦੇਖੇ ਹੁੰਦੇ ਆ. ਕੰਪਾਸ, ਡਿਫਰੈਂਟ ਟਾਈਪਸ ਆਫ ਕੰਪਾਸ ਵੀ ਆਰ ਯੂਜ਼ਿੰਗ, ਅਤੇ ਡਿਵਾਈਡਰ ਆਲਸੋ ਵੀ ਆਰ ਯੂਜ਼ਿੰਗ, ਦਿਸ ਯੂ ਆਲ ਨੋ. ਮੈਂ ਅਗਲੀ ਸਲਾਈਡ ਦੇ ਵਿੱਚ ਜਿਹੜੇ ਇੰਸਟਰੂਮੈਂਟ ਤੁਸੀਂ ਨਹੀਂ ਦੇਖੇ ਹੋਣਗੇ ਉਹ ਮੈਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੂੰਗਾ. ਪ੍ਰੋਟੈਕਟਰ ਯੂ ਨੋ ਟੂ ਡਰੋ ਡਿਫਰੈਂਟ ਟਾਈਪਸ ਆਫ ਐਂਗਲ, ਫਰੈਂਚ ਕਰਵ ਵੀ ਮੈਂ ਐਕਸਪਲੇਨ ਕਰਾਂਗਾ ਨੈਕਸਟ ਸਲਾਈਡ ਦੇ ਵਿੱਚ ਕੀ ਹੁੰਦੇ ਆ. ਵੈਸੇ ਤੁਸੀਂ ਇਹ ਵੀ ਦੇਖੇ ਹੋਣੇ 10th ਸਟੈਂਡਰਡ ਦਾ. ਡਰਾਇੰਗ ਪੈਨਸਲਸ, ਇਹ ਤੋਂ ਪਹਿਲਾਂ ਜਿੰਨੀਆਂ ਵੀ ਪੈਨਸਲਸ ਤੁਸੀਂ ਯੂਜ ਕਰਦੇ ਹੋਵੋਗੇ ਉਹਨਾਂ ਦੇ ਉੱਤੇ ਐਚ ਪੀ ਲਿਖਿਆ ਹੁੰਦਾ. ਐਚ ਪੀ ਬੇਸਿਕਲੀ ਗ੍ਰੇਡ ਹੁੰਦਾ ਪੈਨਸਲ ਦਾ. ਇਹਦੇ ਬਾਰੇ ਆਪਾਂ ਨੈਕਸਟ ਸਲਾਈਡ ਦੇ ਵਿੱਚ ਡਿਟੇਲ ਦੇ ਵਿੱਚ ਵੀ ਡਿਸਕਸ ਕਰਾਂਗੇ. ਸੈਂਡ ਪੇਪਰ ਇਜ਼ ਆਲਸੋ ਰਿਕੁਆਇਰਡ, ਅਰੇਜ਼ਰ, ਰਬੜ ਐਂਡ ਡਰਾਇੰਗ ਪਿੰਸ ਐਂਡ ਫਲਿਪਸ, ਸੈਲੋ ਟੇਪ. ਇਹ ਡਰਾਇੰਗ ਸ਼ੀਟ ਨੂੰ ਡਰਾਇੰਗ ਬੋਰਡ ਉੱਤੇ ਫਿਕਸ ਕਰਨ ਵਾਸਤੇ ਯੂਜ ਕੀਤੀਆਂ ਜਾਂਦੀਆਂ. ਐਂਡ ਡਸਟਰ ਟੂ ਕਲੀਨ ਯੂਅਰ ਸ਼ੀਟ, ਐਂਡ ਵੈਰੀ ਇੰਪੋਰਟੈਂਟ ਡਰਾਫਟਿੰਗ ਮਸ਼ੀਨ, ਮੋਸਟ ਇੰਪੋਰਟੈਂਟ ਹੈ, ਜਿਹੜਾ ਸ਼ਾਇਦ ਤੁਸੀਂ ਪਹਿਲਾਂ ਨਾ ਯੂਜ ਕੀਤਾ ਹੋਵੇ. ਡਰਾਫਟਿੰਗ ਮਸ਼ੀਨ ਦੇ ਬਾਰੇ ਮੈਂ ਨੈਕਸਟ ਸਲਾਈਡ ਦੇ ਵਿੱਚ ਡਿਟੇਲ 'ਚ ਗੱਲ ਕਰਾਂਗਾ. ਸਕੈਚ ਬੁੱਕ, ਮੀਡੀਅਮ ਅਤੇ ਰੋਲਰ ਸਕੇਲ ਆਲਸੋ ਯੂਜ, ਪੈਨਸਲ ਚਾਰਪਨਰ ਰਿਪੇਅਰ ਅਤੇ ਸ਼ੀਟ ਫੋਲਡਰ. ਫਸਟ ਵਨ ਇਜ਼ ਮਿਨੀ ਡਰਾਫਟਰ. ਮਿਨੀ ਡਰਾਫਟਰ ਦਾ ਪਰਪਸ ਕੀ ਹੈ? ਇਟ ਇਜ਼ ਯੂਜ ਟੂ ਡਰਾਅ ਡਿਫਰੈਂਟ ਟਾਈਪਸ ਆਫ ਲਾਈਨ ਐਟ ਡਿਫਰੈਂਟ ਐਂਗਲ with respect to sheet. Let us say I want to draw a line which should be parallel to the horizontal. ਇੱਕ ਤਰੀਕਾ ਉਹਨੂੰ ਡਰਾਅ ਕਰਨ ਦਾ, ਮੈਂ ਆਪਣੇ ਸਕੇਲ ਦੇ ਨਾਲ ਮੇਜਰ ਕਰਾਂ 5 mm ਬੋਟਮ ਤੋਂ ਅਤੇ ਦੂਜੇ ਪੁਆਇੰਟ ਤੋਂ ਵੀ 5 mm ਬੋਟਮ ਤੋਂ ਮੇਜਰ ਕਰਾਂ ਅਤੇ ਮੈਂ ਦੋਨਾਂ ਨੂੰ ਜੁਆਇਨ ਕਰਾਂ. ਜਿਹੜੀ ਲਾਈਨ ਡਰਾਅ ਹੋਊਗੀ ਦੈਟ ਵਿਲ ਬੀ ਪੈਰਲਲ ਟੂ ਦਾ ਹੋਰੀਜੈਂਟਲ. ਅਤੇ ਦੈਨ ਵੀ ਆਰ ਡਰਾਇੰਗ ਡਰਾਇੰਗ ਔਨ ਸ਼ੀਟ, ਵੀ ਹੈਵ ਟੂ ਡਰਾਅ ਨੰਬਰ ਆਫ ਲਾਈਨਸ ਅਤੇ ਬਾਰ ਬਾਰ ਮੇਜਰਮੈਂਟਸ ਲੈਣੀਆਂ, ਰੈਫਰੈਂਸ ਲੈਣਾ. ਇਟਸ ਕੁਆਇਟ ਡਿਫੀਕਲਟ ਐਂਡ ਟਾਈਮ ਕੰਜ਼ਿਊਮਿੰਗ. ਉਹਦੇ ਵਾਸਤੇ ਸਾਡੇ ਕੋਲ ਮਿੰਨੀ ਡਰਾਫਟਰ ਹੈ. ਮਿੰਨੀ ਡਰਾਫਟਰ ਨੂੰ ਇੱਕ ਵਾਰ ਆਪਾਂ ਵਿਦ ਰਿਸਪੈਕਟ ਟੂ ਸ਼ੀਟ ਸੈੱਟ ਕਰ ਲੈਂਦੇ ਹਾਂ. ਇਹਨੂੰ ਸੈੱਟ ਕਿਵੇਂ ਕਰਨਾ ਇਹਦੀ ਵੀਡੀਓ ਵੀ ਮੈਂ ਸ਼ੇਅਰ ਕਰਾਂਗਾ. ਸੈੱਟ ਕਰਨ ਤੋਂ ਬਾਅਦ ਜਿੰਨੀਆਂ ਵੀ ਤੁਸੀਂ ਲਾਈਨਸ ਜਿਸ ਐਂਗਲ 'ਤੇ ਹੋਰੀਜੈਂਟਲ, ਵਰਟੀਕਲ, ਪੈਰਲਲ ਡਰਾਅ ਕਰਦੇ ਹੈ ਉਹ ਮੇਜਰਮੈਂਟ ਜਾਂ ਰੈਫਰੈਂਸ ਲੈਣ ਦੀ ਜ਼ਰੂਰਤ ਨਹੀਂ ਪੈਂਦੀ, ਉਹ ਆਲਰੇਡੀ ਆਪਣੇ ਆਪ ਹੁੰਦੀਆਂ ਰਹਿੰਦੀਆਂ. ਐਂਡ ਬਹੁਤ ਇੰਪੋਰਟੈਂਟ ਹੈ ਵੀ ਇੰਜੀਨੀਅਰਿੰਗ ਡਰਾਇੰਗ ਦੇ ਵਿੱਚ ਮਿੰਨੀ ਡਰਾਫਟਰ ਦੀ. ਅਤੇ ਨੈਕਸਟ ਇਜ਼ ਫਰੈਂਚ ਕਰਵ. ਕੁਛ ਸਾਡੇ ਕੋਲ ਇਰੈਗੂਲਰ ਕਰਵ ਹੁੰਦੇ, ਆਪਾਂ ਨੇ ਕੁਛ ਇਸ ਤਰ੍ਹਾਂ ਦੀਆਂ ਸ਼ੇਪਸ ਡਰਾਅ ਕਰਨੀਆਂ ਹੁੰਦੀਆਂ. ਉਹਨਾਂ ਵਾਸਤੇ ਸਰਕਲ ਨਹੀਂ ਹੁੰਦੇ ਬਟ ਆਰਕ ਹੁੰਦੀ ਆ ਉਹਨਾਂ ਦੇ. ਉਹਨਾਂ ਵਾਸਤੇ ਡਿਫਰੈਂਟ ਡਿਫਰੈਂਟ ਫਰੈਂਚ ਕਰਵਸ ਵੀ ਹੈ, ਅਸੀਂ ਆਲਮੋਸਟ ਉਹਨੂੰ ਡਰਾਅ ਕਰ ਸਕਦੇ ਹਾਂ. ਵੈਸੇ ਇੰਜੀਨੀਅਰਿੰਗ ਡਰਾਇੰਗ ਦੇ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇੰਜੀਨੀਅਰਿੰਗ ਡਰਾਇੰਗ ਦੇ ਵਿੱਚ ਜਿੰਨੇ ਵੀ ਸਾਡੇ ਕੋਲ ਕੰਪੋਨੈਂਟ ਹੁੰਦੇ ਦੇ ਆਲ ਆਰ ਮੇਜਰੇਬਲ ਡਿਫਾਈਨਡ, ਬਟ ਸਟਿਲ ਕਿਤੇ ਨਾ ਕਿਤੇ ਫਰੈਕਸ਼ਨ ਆਫ ਪਾਰਟ ਵਾਸਤੇ ਵੀ ਜ਼ਰੂਰਤ ਪੈ ਸਕਦੀ ਹੈ. ਨੈਕਸਟ ਇਜ਼ ਡਿਫਰੈਂਟ ਟਾਈਪਸ ਆਫ ਪੈਨਸਲ. ਸੈਂਟਰ ਦੇ ਵਿੱਚ ਤੁਸੀਂ ਦੇਖੋ ਲਿਖਿਆ ਹੋਇਆ ਐਚ ਬੀ, ਜੇ ਉਹਦੀ ਲੈਫਟ ਹੈਂਡ ਸਾਈਡ ਨੂੰ ਜਾਂਦੇ ਹਾਂ ਤਾਂ ਬੀ ਗ੍ਰੇਡ ਦੀਆਂ ਪੈਨਸਲ ਹੈ, 1B, 2B, 3B, 4B. ਅਤੇ ਅਗਰ ਆਪਾਂ ਰਾਈਟ ਹੈਂਡ ਸਾਈਡ ਨੂੰ ਜਾਂਦੇ ਹਾਂ ਤਾਂ ਐਫ ਤੋਂ ਬਾਅਦ ਐਚ, ਫਾਈਨ ਐਚ, 2H, 3H, 4H, up to 9H.
ਜਿਵੇਂ ਜਿਵੇਂ ਪੈਨਸਲ ਦਾ ਐਚ ਗ੍ਰੇਡ ਵੱਧਦਾ ਜਾਂਦਾ ਪੈਨਸਲ ਹਾਰਡ ਹੁੰਦੀ ਜਾਂਦੀ ਤੇ ਹਾਰਡ ਹੋ ਰਹੀ ਹੈ ਪੈਨਸਲ ਜਦੋਂ ਆਪਾਂ ਉਸ 9 ਐਚ ਦੀ ਪੈਨਸਲ ਨਾਲ ਲਾਈਨ ਡਰਾ ਕਰਾਂਗੇ ਤੇ ਇੱਕ ਸਿੰਗਲ 1 ਐਚ ਦੀ ਪੈਨਸਲ ਨਾਲ ਲਾਈਨ ਡਰਾ ਕਰਾਂਗੇ ਉਹਨਾਂ ਦੇ ਵਿੱਚ ਡਿਫਰੈਂਸ ਹੋਊਗਾ ਜਿਹੜੀ 9 ਐਚ ਨਾਲ ਪੈਨਸਲ ਡਰਾ ਕੀਤੀ ਉਹ ਲਾਈਟਰ ਹੋਊਗੀ ਮੱਧਮ ਹੋਏਗੀ ਜਿਹੜੀ ਐਚ 1 ਐਚ ਨਾਲ ਆਪਾਂ ਪੈਨਸਲ ਨਾਲ ਲਾਈਨ ਡਰਾ ਕਰਾਂਗੇ ਉਹ ਡਾਰਕ ਹੋਏਗੀ ਇੰਜੀਨੀਅਰਿੰਗ ਡਰਾਇੰਗ ਦੇ ਵਿੱਚ ਪੈਨਸਲ ਦੇ ਨਾਲ ਜਿਹੜੀ ਆਪਾਂ ਲਾਈਨ ਡਰਾ ਕਰਦੇ ਹਾਂ ਉਹਦੀ ਡਾਰਕਨੈਸ ਮੈਟਰ ਦਾ ਲਾਅ ਬੀ ਗ੍ਰੇਡ ਦੀਆਂ ਪੈਨਸਲਸ ਆਪਾਂ ਇੰਜੀਨੀਅਰਿੰਗ ਡਰਾਇੰਗ ਦੇ ਵਿੱਚ ਨਹੀਂ ਯੂਜ ਕਰਦੇ ਬੀ ਗ੍ਰੇਡ ਦੀਆਂ ਜਿੰਨੀਆਂ ਪੈਨਸਲਸ ਆ ਉਹ ਬੇਸਿਕਲੀ ਆਪਾਂ ਸਕੈਚਿੰਗ ਵਾਸਤੇ ਯੂਜ ਕਰਦੇ ਹਾਂ ਮੈਂ ਸਟੂਡੈਂਟਸ ਨੂੰ ਰਿਕਮੈਂਡ ਕਰੂੰਗਾ ਕਿ ਉਹ ਐਚ ਅਤੇ ਐਚ ਥ੍ਰੀ 1 ਐਚ ਅਤੇ ਐਚ ਥ੍ਰੀ ਦੀ ਇੱਕ ਪੈਨਸਲ ਅਤੇ ਇੱਕ ਐਚ ਬੀ ਦੀ ਪੈਨਸਲ ਵੀ ਯੂਜ ਕਰ ਸਕਦੇ ਹਾਂ ਐਚ ਬੀ ਦੀ ਬਹੁਤ ਘੱਟ ਜ਼ਰੂਰਤ ਪੈਂਦੀ ਐਚ ਬੀ ਸਿਰਫ ਔਰ ਸਿਰਫ ਅਗਰ ਯੂਜ ਕਰਨੀ ਹੋਵੇ ਤਾਂ ਆਪਾਂ ਲੈਟਰ ਰਾਈਟਿੰਗ ਦੇ ਵਿੱਚ ਕਰ ਸਕਦੇ ਹਾਂ ਬਾਕੀ ਜਿਹੜਾ ਬੇਸਿਕ ਪਰਪਸ ਹੈ ਡਰਾਇੰਗ ਦਾ ਸਾਰਾ ਉਹ ਐਚ ਅਤੇ ਐਚ ਥ੍ਰੀ ਪੈਨਸਲ ਨੂੰ ਆਪਾਂ ਯੂਜ ਕਰਾਂਗੇ ਅਤੇ ਕੀਪ ਇਨ ਮਾਇੰਡ ਦਿਸ ਪੁਆਇੰਟ ਜਦੋਂ ਤੁਸੀਂ ਪੈਨਸਲ ਲੈਣ ਜਾਂਦੇ ਹੋ ਕਲੱਚ ਪੈਨਸਲ ਇੰਜੀਨੀਅਰਿੰਗ ਡਰਾਇੰਗ ਸਟ੍ਰਿਕਟਲੀ ਨੋਟ ਰਿਕੁਆਇਰਡ ਉਹ ਨਹੀਂ ਯੂਜ ਕਰਨੀ ਆਪਾਂ ਨੇ ਸਿੰਪਲ ਪੈਨਸਲਸ ਯੂਜ ਕਰਨੀਆਂ ਅਤੇ ਐਚ ਗ੍ਰੇਡ ਦੀਆਂ ਪੈਨਸਲਸ ਹੀ ਯੂਜ ਕਰਨੀਆਂ ਮੈਂ ਸਟਰੋਂਗਲੀ ਰਿਕਮੈਂਡ ਕਰੂੰਗਾ ਕਿ 1 ਐਚ ਅਤੇ 3 ਐਚ ਦੀ ਇੱਕ ਪੈਨਸਲ ਵੱਧ ਤੋਂ ਵੱਧ ਇੱਕ ਐਚ ਬੀ ਦੀ ਪੈਨਸਲ ਸਿਰਫ ਔਰ ਸਿਰਫ ਲੈਟਰ ਰਾਈਟਿੰਗ ਵਾਸਤੇ ਆਪਾਂ ਰੱਖ ਸਕਦੇ ਹਾਂ ਕਿਉਂਕਿ ਅਗਰ ਤੁਸੀਂ ਐਚ ਬੀ ਜਾਂ ਬੀ ਗ੍ਰੇਡ ਦੀ ਪੈਨਸਲ ਯੂਜ ਕਰਦੇ ਹੋ ਉਹ ਤੁਹਾਡੀ ਸ਼ੀਟ ਨੂੰ ਗੰਦਾ ਕਰਦੀਆਂ ਅਤੇ ਰੀਪ੍ਰਜੈਂਟੇਸ਼ਨ ਪੂਅਰ ਹੁੰਦੀ ਤੁਹਾਡੀ ਸ਼ੀਟ ਦੇ ਵਿੱਚ ਅਤੇ ਡਰਾਇੰਗ ਜਿਹੜੀ ਹੈ ਸਿੰਬੋਲਿਕ ਲੈਂਗੁਏਜ ਹੈ ਰੀਪ੍ਰਜੈਂਟੇਸ਼ਨ ਦੀ ਲੈਂਗੁਏਜ ਹੈ ਅਤੇ ਇਟ ਸ਼ੁੱਡ ਬੀ ਕਲੀਨ ਐਂਡ ਕਲੀਅਰ ਅਤੇ ਦੂਜੀ ਮੈਂ ਗੱਲ ਕੀਤੀ ਸੀ ਡਿਫਰੈਂਟ ਟਾਈਪਸ ਆਫ ਲਾਈਨ ਆਪਾਂ ਯੂਜ ਕਰਦੇ ਹਾਂ ਇੰਜੀਨੀਅਰਿੰਗ ਡਰਾਇੰਗ ਦੇ ਵਿੱਚ ਸਭ ਤੋਂ ਪਹਿਲੀਆਂ ਹੈਗੀਆਂ ਕੰਟੀਨਿਊਸ ਥਿਕ ਲਾਈਨ ਬੇਸਿਕਲੀ ਆਪਾਂ ਇਹਨਾਂ ਨੂੰ ਓਬਜੈਕਟ ਲਾਈਨ ਵੀ ਕਹਿੰਦੇ ਹਾਂ ਅਤੇ ਇਹਨਾਂ ਤੋਂ ਹੀ ਬੇਸਿਕਲੀ ਆਪਾਂ ਓਬਜੈਕਟ ਬਣਾਉਂਦੇ ਹਾਂ ਓਬਜੈਕਟ ਦੀ ਮੇਨ ਬਾਉਂਡਰੀ ਮੇਨ ਉਹਦੀ ਸ਼ੇਪ ਇਹਦੇ ਨਾਲ ਬਣਾਉਂਦੇ ਹਾਂ ਕੰਟੀਨਿਊਸ ਥਿਕ ਲਾਈਨ ਨੈਕਸਟ ਇਜ਼ ਕੰਟੀਨਿਊਸ ਥਿਨ ਲਾਈਨ ਇੰਜੀਨੀਅਰਿੰਗ ਡਰਾਇੰਗ ਦੇ ਵਿੱਚ ਬਹੁਤ ਸਾਰੀਆਂ ਲਾਈਨਸ ਡਰਾ ਕਰਨੀਆਂ ਹੁੰਦੀਆਂ ਆਪਾਂ ਇਮੈਜਨਰੀ ਇੰਟਰਸੈਕਸ਼ਨ ਆਫ ਲਾਈਨਸ ਡਿਮੈਂਸ਼ਨ ਲਾਈਨਸ ਪ੍ਰੋਜੈਕਸ਼ਨ ਲਾਈਨਸ ਲੈਟਰ ਲਾਈਨਸ ਹੈਚਿੰਗ ਲਾਈਨਸ ਸੈਕਸ਼ਨ ਲਾਈਨਸ ਵੀ ਕਹਿੰਦੇ ਆ ਉਹਨਾਂ ਨੂੰ ਅਤੇ ਇਹਨਾਂ ਸਾਰੀਆਂ ਲਾਈਨਸ ਨੂੰ ਜਦੋਂ ਆਪਾਂ ਡਰਾ ਕਰਾਂਗੇ ਓਬਜੈਕਟ ਲਾਈਨ ਡਾਰਕ ਅਤੇ ਬਾਕੀ ਸਾਰੀਆਂ ਲਾਈਨਸ ਜਿਹੜੀਆਂ ਉਹ ਤੋਂ ਥਿਨ ਜਾਂ ਲਾਈਟਰ ਕਹਿ ਸਕਦੇ ਹਾਂ ਆਪਾਂ ਹੋਣਗੇ ਨੈਕਸਟ ਇਜ਼ ਕੰਟੀਨਿਊਸ ਥਿੰਗ ਲਾਈਨ ਸ਼ੋਰਟ ਬ੍ਰੇਕ ਲਾਈਨਸ ਵੀ ਕਹਿੰਦੇ ਆ ਲੈਟਰ ਤੇ ਆਪਾਂ ਨੇ ਕੋਈ ਓਬਜੈਕਟ ਡਰਾ ਕਰਨਾ ਹੈ ਸ਼ੀਟ ਦੇ ਉੱਤੇ ਉਹਦੀ ਲੈਂਥ ਹੈਗੀ 5 ਮੀਟਰ 5 ਮੀਟਰ ਵੀ ਕੈਨੋਟ ਨੈਟ ਸੇ ਮੈਂ ਡਰਾਇੰਗ ਬਣਾਉਣੀ ਇੱਕ ਰੋਡ ਦੀ ਸ਼ੀਟ ਦੇ ਉੱਤੇ ਜਿਹੜੀ ਰੋਡ ਦੀ ਡਰਾਇੰਗ ਬਣਾਉਣੀ ਹੈ ਰੋਡ ਦੀ ਲੈਂਥ 5 ਮੀਟਰ ਹੈ ਅਤੇ ਉਹਨੂੰ ਰੀਪ੍ਰਜੈਂਟ ਕਰਨ ਵਾਸਤੇ ਪ੍ਰੈਕਟੀਕਲੀ ਤੁਸੀਂ ਦੇਖੋਗੇ ਜਿਵੇਂ ਜਿਵੇਂ ਆਪਾਂ ਅੱਗੇ ਪ੍ਰੋਸੀਡ ਕਰਾਂਗੇ ਇੰਜੀਨੀਅਰਿੰਗ ਡਰਾਇੰਗ ਵਿੱਚ ਵੀ ਅਸੀਂ ਸ਼ੋਰਟ ਬ੍ਰੇਕ ਲਾਈਨ ਸਿਮੀਲਰਲੀ ਜੇ ਓਬਜੈਕਟ ਬਹੁਤ ਜ਼ਿਆਦਾ ਲੰਬਾ ਹੈ ਉਹਦੀ ਲੈਂਥ ਬਹੁਤ ਜ਼ਿਆਦਾ ਹੈ ਤਾਂ ਆਪਾਂ ਲੌਂਗ ਬ੍ਰੇਕ ਲਾਈਨ ਵੀ ਕੈਨ ਯੂਜ਼ ਅਤੇ ਡੈਸ਼ ਥਿਕਨਾਈ ਹਿਡਨ ਪਾਰਟ ਨੂੰ ਰੀਪ੍ਰਜੈਂਟ ਕਰਨ ਵਾਸਤੇ ਆਪਾਂ ਨੇ ਰੀਪ੍ਰਜੈਂਟ ਕਰਨੀ ਹੈ ਲਾਈਨ ਅਤੇ ਇਹਦੇ ਵਿੱਚ ਜਿਹੜੀ ਨੈਕਸਟ ਮੋਸਟ ਇੰਪੋਰਟੈਂਟ ਹੈਗੀ ਹੈ ਕਟਿੰਗ ਪਲੇਨ ਲਾਈਨ ਹੈ ਇੰਜੀਨੀਅਰਿੰਗ ਡਰਾਇੰਗ ਦੇ ਵਿੱਚ ਕਈ ਵਾਰ ਕੁਛ ਹਿਡਨ ਪਾਰਟਸ ਨੂੰ ਦਿਖਾਉਣ ਵਾਸਤੇ ਆਪਾਂ ਇਮੈਜਨਰੀ ਲਾਈਨ ਨਾਲ ਇੱਕ ਕੱਟ ਲਾਉਂਦੇ ਹਾਂ ਅਤੇ ਉਸ ਪਾਰਟ ਦੀ ਡਿਟੇਲਡ ਡਰਾਇੰਗ ਬਣਾ ਲੈਂਦੇ ਹਾਂ ਬਾਅਦ ਦੇ ਵਿੱਚ ਅਤੇ ਉਹਨੂੰ ਆਪਾਂ ਕਟਿੰਗ ਪਲੇਨ ਲਾਈਨ ਕਹਿੰਦੇ ਹਾਂ ਅਤੇ ਨੈਕਸਟ ਇਜ਼ ਇਹ ਡੈਮੋਸਟ੍ਰੇਸ਼ਨ ਹੈ ਤੁਹਾਡੇ ਲਈ ਜੋ ਡਿਫਰੈਂਟ ਲਾਈਨਸ ਆਪਾਂ ਨੇ ਯੂਜ਼ ਕੀਤੀਆਂ ਜੇ ਦੇਖੋਗੇ ਜਿਹੜੀ ਓਬਜੈਕਟ ਦੀ ਮੇਨ ਡਰਾਇੰਗ ਹੈ ਉਹ ਡਾਰਕ ਹੈ ਅਤੇ ਬਾਕੀ ਜਿੰਨੀਆਂ ਲਾਈਨਸ ਹੈ ਵੀ ਇਹਦੇ ਵਿੱਚ ਯੂਜ਼ ਕੀਤੀਆਂ ਹੋਈਆਂ ਉਹ ਥਿਨ ਹੈ ਇੱਥੋਂ ਯੂ ਹੈਵ ਟੂ ਅੰਡਰਸਟੈਂਡ ਕਿ ਜਿਹੜੀ ਡਾਰਕ ਲਾਈਨ ਹੈ ਉਹ ਸਾਰੀ ਓਬਜੈਕਟ ਲਾਈਨਸ ਹੈ ਬਾਕੀ ਸਾਰੀਆਂ ਥਿਨ ਲਾਈਨਸ ਹੈ ਡਿਮੈਂਸ਼ਨਿੰਗ ਕੀਤੀ ਹੋਈ ਹੈ ਥਿਨ ਲਾਈਨਸ ਹੈ ਨਾ ਸੈਂਟਰ ਲਾਈਨਸ ਰੀਪ੍ਰਜੈਂਟ ਕੀਤੀਆਂ ਹੋਈਆਂ ਡਿਮੈਂਸ਼ਨ ਲਾਈਨਸ ਰੀਪ੍ਰਜੈਂਟ ਕੀਤੀਆਂ ਹੋਈਆਂ ਹਿਡਨ ਲਾਈਨਸ ਰੀਪ੍ਰਜੈਂਟ ਕੀਤੀਆਂ ਹੋਈਆਂ ਸੈਕਸ਼ਨ ਲਾਈਨਸ ਨੀਚੇ ਬੋਟਮ ਵਾਲੇ ਪਾਰਟ ਦੇ ਵਿੱਚ ਜਿਹੜੀਆਂ ਇਨਕਲਾਈਨਡ ਹੈ 45 ਡਿਗਰੀ 'ਤੇ ਰੀਪ੍ਰਜੈਂਟ ਕੀਤੀਆਂ ਹੋਈਆਂ ਡਿਟੇਲ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਨੈਕਸਟ ਕਮਿੰਗ ਲੈਕਚਰਸ ਦੇ ਵਿੱਚ ਅਤੇ ਨੈਕਸਟ ਇਜ਼ ਮੋਸਟ ਇੰਪੋਰਟੈਂਟ ਸ਼ੀਟ ਸਾਈਜ਼ ਜਿਹੜੀ ਆਪਾਂ ਨੇ ਸ਼ੀਟ ਯੂਜ਼ ਕਰਨੀ ਹੈ ਡਰਾਇੰਗ ਬਣਾਉਣ ਵਾਸਤੇ ਵੈਸੇ ਸਟੈਂਡਰਡ ਸ਼ੀਟ ਹੁੰਦੀ ਹੈ ਤੁਹਾਡੇ ਡਰਾਇੰਗ ਬੋਰਡ ਦੇ ਅਕੋਰਡਿੰਗਲੀ ਅਤੇ ਬਟ ਬੇਸਿਕ ਆਈਡੀਆ ਹੋਣਾ ਚਾਹੀਦਾ ਤੁਹਾਨੂੰ A4 ਸਾਈਜ਼ ਦੀ ਜਿਹੜੀ ਸ਼ੀਟ ਹੁੰਦੀ ਹੈ MM ਦੇ ਵਿੱਚ ਉਹਦਾ ਸਾਈਜ਼ ਹੁੰਦਾ 210x297 ਜਿਵੇਂ ਜਿਵੇਂ ਆਪਾਂ ਸ਼ੀਟ ਦਾ ਨੰਬਰ ਘੱਟਦਾ ਜਾਂਦਾ ਸਾਈਜ਼ ਡਰਾਇੰਗ ਸ਼ੀਟ ਦਾ ਵੱਧਦਾ ਜਾਂਦਾ A3 ਹੁੰਦੀ ਹੈ 297x420 ਸਿਮੀਲਰਲੀ A2 A1 ਐਂਡ A0 ਅਤੇ ਡਿਫਰੈਂਟ ਟਾਈਪਸ ਆਫ ਸ਼ੀਟਸ ਹੈ ਸਾਈਜ਼ ਯੂ ਹੈਵ ਟੂ ਮੈਂਬਰ ਅਤੇ ਇਸ ਸ਼ੀਟ ਦੇ ਵਿੱਚ ਇਸ ਤਰ੍ਹਾਂ ਦਾ ਕੁਛ ਸ਼ੀਟ ਦਾ ਲੇਆਊਟ ਹੁੰਦਾ ਹੈ ਜਦੋਂ ਆਪਾਂ ਡਰਾਇੰਗ ਬਣਾਉਣੀ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਵੀ ਹੈਵ ਟੂ ਡਰਾ ਦਾ ਬਾਉਂਡਰੀ ਆਫ ਦਾ ਡਰਾਇੰਗ ਸ਼ੀਟ ਸ਼ੀਟ ਦੇ ਉੱਤੇ ਇੱਕ ਬਾਉਂਡਰੀ ਡਰਾ ਕਰਨੀ ਹੈ ਉਹ ਸਿਰਫ ਟੂ ਪ੍ਰੋਟੈਕਟ ਅਵਰ ਡਰਾਇੰਗ ਅਗਰ ਕੋਈ ਫਟ ਜਾਂਦੀ ਹੈ ਸ਼ੀਟ ਕਿਸੇ ਪਾਸੇ ਥੋੜ੍ਹੀ ਬਹੁਤੀ ਤਾਂ ਜਿਹੜਾ ਬਾਉਂਡਰੀ ਵਾਲਾ ਪਾਰਟ ਆ ਉਹ ਸੇਫ ਰਹੇਗਾ ਅਤੇ ਇਹਦੇ ਰਾਈਟ ਬੋਟਮ ਕੋਰਨਰ 'ਤੇ ਤੁਸੀਂ ਦੇਖੋ ਲਿਖਿਆ ਹੋਇਆ ਟਾਈਟਲ ਬਲੋਕ
टाइटल बॉट ब्लॉक बहुत इंपॉर्टेंट है ड्राइंग शीट के विच ए ड्राइंग दे प्रोडक्ट दे नाम कंपनी दे नाम दी डिटेल्ड इंफॉर्मेशन देता है अपन नेक्स्ट स्लाइड में डिस्कस भी थोड़ा जा करेंगे कन्वेंशनल साइज है जो ड्राइंग विच टाइटल ब्लॉक का है 50x150 mm कन्वेंशनल इन ऊपर थोड़ा बहुत बढ़ा करा भी सकते हैं अकॉर्डिंग टू यूर कन्वीनियंट अकॉर्डिंग टू यूर नीड तो स्टूडेंट लाइफ के जोड़ा सब तो पहला बड़ा ब्लॉक है खाली है उसे आपने लिखना होंगे रियाज पॉलिटेक्निक कॉलेज साइड से लैफ्ट हैंड साइड से नाम रोल नंबर सैक्शन सबजैक्ट डेट ग्रेड टीचर ने लाना होंगे फिर उस बाद नीचे नैक्सट जो कॉलम है उस लिखा हुआ लाइन एंड लैटरिंग ये शीट का नाम है जी अपनी शीट बनाई है तो उस तो जो नैक्सट है उसे सिंबल ड्रॉ किया हुआ ये सिंबल बारे आप नैक्सट कमिंग शीट्स के पढ़ा शीट नंबर फर्स्ट है चैक्ड बाय टीचर बाय साइन एंड मैं दस्या कि शुरू के ड्राइंग एक लैंग्वेज है जिसे आप यूज करते हैं लाइनस सर्कल आर्क से हैल्प लेंगे अल्फाबैट्स से नुमैरिक्स की कुछ मटीरियल सिंबल सिंबोलिक लैंगुएज है सिंबल को देख के तुम समझ आ जानी चाहिए भी इतने किस मटीरियल की गल हो रही है साढ़े को कास्ट आयरन का सिंबल है इनकलाइन लाइन का रॉट आयरन का सिंबल है थोड़ा जहाँ याद रखना कॉपर का सिंबल है तो लिक्विड का सिंबल वाटर में आप किमें रीप्रजेंट करते हैं ज पेट्रोल किमें रीप्रजेंट करते हैं वाटर फॉर्म के रीप्रजेंट करा ग्लास का सिंबल दिता हुआ कंक्रीट का सिंबल भी लैदर वर्गा ही होंगे लगभग वो भी है ना लैदर का सिंबल दिता हुआ इंसुलेटिंग मटीरियल का सिंबल दिता हुआ ये मैंबर याद करने सारे ठीक है जी एंड नैक्सट इज़ वेरी इंपॉर्टेंट फस्ट लैक्चर है इंट्रोडक्टरी लैक्चर है ये मैं एक्सप्लेन करूँगा कि तुम ड्राइंग बनानी शुरू किमें करनी सब तो पहले ड्राइंग बोर्ड को साफ करना इंस्ट्रूमेंट्स है जिन्हें वो डस्टर के साफ करके फिर ड्राइंग शीट फिक्स करनी आप ड्राइंग बोर्ड के उत्ते इनू फिक्स करने का एक प्रॉपर मैथड है वो वीडियो भी मैं शेयर करूँगा थोड़े न तो सब तो इंपोर्टेंट था फस्ट स्टैप शीट तो ड्राफ्टर में सैट करना जो शीट तो ड्राफ्टर सैट हो गया थोड़ा लगभग 50% काम हो जाता ड्राइंग का जो प्रॉपरली सैट करना उसके बाद पेंसिल एच बी पेंसिल हाशिए वास्ते या बाउंड्री वास्ते यूज कर सकते हो बाकी सारी जी पेंसिल यूज होनी है 1H 3H है तो उसके बाद जी प्रॉब्लम है जो इंपोर्टेंट पैरामीटर आता है डिवीजन ऑफ शीट जो थोड़ी शीट है शीट पर जो ड्रॉ करना होंगे तो पहले ही पता होंगे मैं एक ऑब्जेक्ट ड्रॉ करना है या दो या तीन अकॉर्डिंगली डिवीजन ऑफ शीट करनी है ता जो थोड़े जिन्ने ऑब्जेक्ट है वो इक्वली स्पेस्ड होन अच्छे लगन सिस्टमैटिक होन मिस्ट्री होगा उन्होंने जो अपने ड्रॉ करना तो इस तो बाद यू कैन स्टार्ट योर ड्राइंग वर्क तो दिस इज ऑल फॉर टूडे थैंक यू वेरी मच बेस्ट विशेज नैक्सट लैक्चर के नैक्सट टॉपिक के नाल आप मिलेंगे ऑल द बेस्ट थैंक यू